ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਅੱਜ ਮੈਂ ਤੁਹਾਡੇ ਵਾਸਤੇ ਸ਼ਨਵਾਰੀ ਕੀਮਾ ਲੈ ਕੇ ਆਇਆ। ਸ਼ਨਵਾਰੀ ਕੀਮੇ ਦੀ ਰੈਸਪੀ ਬਹੁਤ ਥੋੜੇ ਮਸਾਲਿਆਂ ਨਾਲ ਤਿਆਰ ਹੁੰਦੀ ਹੈ, ਲੇਕਿਨ ਥੋੜੇ ਮਸਾਲਿਆਂ ਦੇ ਬਾਵਜੂਦ ਬਹੁਤ ਜ਼ਬਰਦਸਤ ਬਣਦੀ ਹੈ ਅਤੇ ਬੜਾ ਆਸਾਨ ਤਰੀਕਾ ਹੈ ਸ਼ਨਵਾਰੀ ਕੀਮਾ ਬਣਾਉਣ ਦਾ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਆਇਲ ਪਾ ਲਓ ਅਤੇ ਅਸੀਂ ਉਹਦੇ ਵਿੱਚ ਥੋੜ੍ਹੇ ਜਿਹੇ ਸਾਬੁਤ ਮਸਾਲੇ ਪਾਵਾਂਗੇ। 2 ਸਟਿੱਕਾਂ ਦਾਲਚੀਨੀ ਦੀਆਂ, 4-5 ਲੌਂਗ ਅਤੇ ਅੱਧੀ ਚਮਚੀ ਜ਼ੀਰੇ ਦੀ। ਇਹ ਮਸਾਲੇ ਪਾ ਕੇ ਅਸੀਂ ਮਸਾਲੇ ਫਰਾਈ ਕਰ ਲੈਂਦੇ ਹਾਂ। ਇੱਕ 2 ਮਿੰਟ ਤੋਂ ਬਾਅਦ ਅਸੀਂ 2 ਚਮਚ ਅਦਰਕ ਲਸਣ ਦਾ ਪੇਸਟ ਪਾ ਲੈਂਦੇ ਹਾਂ। ਅਦਰਕ ਲਸਣ ਦਾ ਪੇਸਟ ਪਾ ਕੇ ਉਹਨੂੰ ਥੋੜ੍ਹਾ ਜਿਹਾ ਭੁੰਨ ਲਓ। ਅਤੇ ਉਸ ਤੋਂ ਬਾਅਦ ਕੀਮਾ ਸ਼ਾਮਲ ਕਰ ਦਿਓ। ਕੀਮੇ ਦੇ ਵਿੱਚ ਅਸੀਂ 1 ਚਮਚ ਨਮਕ ਪਾਵਾਂਗੇ ਅਤੇ ਕੀਮੇ ਨੂੰ 4-5 ਮਿੰਟ ਇਸ ਤਰ੍ਹਾਂ ਹੀ ਭੁੰਨਾਂਗੇ। ਹੁਣ ਤੁਸੀਂ ਬਰੀਕ ਕੱਟੇ ਹੋਏ ਟਮਾਟਰ ਸ਼ਾਮਲ ਕਰ ਲਓ। ਅਤੇ ਨਾਲ 2-3 ਹਰੀਆਂ ਮਿਰਚਾਂ ਪਾ ਲਓ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਅਸੀਂ 1 ਚਮਚ ਲਾਲ ਮਿਰਚ ਕੁੱਟੀ ਹੋਈ ਪਾ ਲੈਂਦੇ ਹਾਂ ਅਤੇ 1 ਚਮਚ ਹਲਦੀ ਦਾ। ਜਿਹੜੇ ਦੋਸਤ ਮੇਰੇ ਚੈਨਲ 'ਤੇ ਪਹਿਲੀ ਦਫਾ ਆਏ ਆ ਅਤੇ ਉਹਨਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਤੇ ਬਰਾਏ ਮਿਹਰਬਾਨੀ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸਬਸਕ੍ਰਾਈਬ ਕਰਨ ਦਾ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਅਲਬੱਤਾ ਮੇਰਾ ਜ਼ਰੂਰ ਫਾਇਦਾ ਹੋ ਜਾਂਦਾ। ਇਸ ਵਾਸਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਹੁਣ ਅਸੀਂ ਤਕਰੀਬਨ 1.5 ਗਲਾਸ ਪਾਣੀ ਦਾ ਪਾਵਾਂਗੇ। ਪਾਣੀ ਪਾ ਕੇ ਤਕਰੀਬਨ 10 ਮਿੰਟ ਅਸੀਂ ਇਹਨੂੰ ਢੱਕਣ ਦੇ ਕੇ ਇਸ ਤਰ੍ਹਾਂ ਪਕਾਵਾਂਗੇ ਤਾਂ ਕਿ ਕੀਮਾ ਸਾਡਾ ਅੱਛੀ ਤਰ੍ਹਾਂ ਗਲ ਜਾਏ। 10 ਮਿੰਟ ਹੋ ਗਏ, ਕੀਮਾ ਸਾਡਾ ਕਾਫੀ ਗਲ ਗਿਆ। ਹੁਣ ਇਹਦੇ 'ਚ 1 ਚਮਚ ਧਨੀਆ ਪਾਊਡਰ ਪਾ ਲਓ। ਇੱਕ ਚਮਚ ਗਰਮ ਮਸਾਲੇ ਦਾ ਪਾ ਲਓ ਅਤੇ 1 ਚਮਚ ਕਾਲੀ ਮਿਰਚ ਦਾ। ਮਸਾਲੇ ਪਾ ਕੇ ਥੋੜ੍ਹਾ ਜਿਹਾ ਹੋਰ ਇਹਨੂੰ ਪਕਾ ਲਓ। ਹੁਣ ਤੁਸੀਂ ਤਕਰੀਬਨ 100 ਗ੍ਰਾਮ ਦਹੀਂ ਸ਼ਾਮਲ ਕਰ ਲਓ। ਦਹੀਂ ਪਾ ਕੇ ਅਤੇ ਇਹਨੂੰ 2-3 ਮਿੰਟ ਮਜ਼ੀਦ ਢੱਕਣ ਦੇ ਕੇ ਪਕਣ ਦਿਓ। ਸ਼ਨਵਾਰੀ ਕੀਮਾ ਸਾਡਾ ਤਕਰੀਬਨ ਤਿਆਰ ਹੋ ਗਿਆ। ਥੋੜ੍ਹਾ ਜਿਹਾ ਹਰਾ ਧਨੀਆ ਪਾ ਲਓ।
ਬਰੀਕ ਕੱਟਿਆ ਹੋਇਆ ਅਦਰਕ ਪਾਓ ਅਤੇ ਸ਼ਨਵਾਰੀ ਕੀਮਾ ਬਿਲਕੁਲ ਤਿਆਰ। डिश आउट करो, सर्व करो। मेरी वीडियो तुहानूं यकीनन अच्छी लगी होएगी। मेरी वीडियो अच्छी लगी होए तो दोस्तों नाल जरूर शेयर करियो, नाले कमेंट्स में अपने ख्यालों का इजहार भी जरूर करियो। वीडियो नूं लाइक कर दिओ। वीडियो पूरी देखने का बहुत शुक्रिया। अस्सलाम वालेकुम।